खाला पुत भैन जी तियां दे मापियां दा तां उदों तक इक हथ पग नूं प्यार रहिंदा जदों तक दूजे हथ नाल अपनी धी नूं डोली च विदा ना कर देण। तियां ते बगाना तां हुंदियां ने वीरवे, राजे राणियां ने नहीं रखियां अपने कोल। नाले भाई जे तियां तोरां के नहीं ते नौवां कित्थों लै के आवांगे। गल तां तुहाडी बिलकुल ठीक है भैन जी, पर साडे वर्गे मापे कित्थे जाण जिन्हां लई कमो ही धी है ते कमो ही पुत है। मैं तो वाहगुरु अगे अरदास करदा जी के मैनू भी जिम्मेवारी तो सुरखरू करे। पुत मीतो। हाँ मामी। अंदर आके गल सुनी जरा मेरी। अच्छा आई। आलो भाई। हाँ मामी। मीतो पुत तू उन्हां नूं कमो बारे सचो सच दसदा सी ना। मामी तू क्यों फिक्र करी जानी आ, जिन्नी लोड़ सी उन्ना दसदा। अच्छा। सानू तां कमो वर्गी सोहणी सनखी घर संभालण वाली कुड़ी चाहीदी आ। तू एवें ना फिक्र कर, कमो तू छे छे ती चाह लैके आ। आ जा मामी, तू उधर बैठ साडे कोल। तुसी उन दोवें जने गल्लां कर लो, मैं थोड़ी देर बाद आनी हां, ठीक है? ਇੱਦਾਂ ਦੇ ਮੌਕੇ ਕੀ ਗੱਲ ਕਰੀਦੀ ਆ ਜੀ, ਮੈਨੂੰ ਪਤਾ ਨਹੀਂ। ਜੇ ਤੁਸੀਂ ਕੁਛ ਪੁੱਛਣਾ ਤਾਂ ਪੁੱਛ ਲਓ ਜੀ। ਤੁਹਾਨੂੰ ਪਤਾ ਹੈ ਨਾ ਇਹ ਮੇਰਾ ਦੂਜਾ ਵਿਆਹ ਹੈ। ਹਾਂ ਉਹ ਦੱਸਤਾ ਸੀ ਭਾਬੀ ਨੇ। ਰਿਸ਼ਤਿਆਂ ਦਾ ਕੀ ਜੀ, ਇਹ ਤਾਂ ਕੱਚ ਵਰਗੇ ਹੁੰਦੇ ਨੇ, ਜੇ ਟੁੱਟ ਜਾਣ ਤਾਂ ਟੁੱਟ ਜਾਣ, ਜੇ ਨਿਭਣੀ ਹੋਵੇ ਤਾਂ ਫਿਰ ਸਾਰੀ ਉਮਰ ਵੀ ਨਿਭ ਜਾਂਦੀ ਹੈ ਨਾ ਜੀ। ਕੁਛ ਇਸ ਤਰ੍ਹਾਂ ਹੀ ਟੁੱਟ ਗਿਆ ਸੀ ਮੇਰਾ ਰਿਸ਼ਤਾ ਵੀ, ਅਤੇ ਟੁਕੜੇ ਟੁਕੜੇ ਹੋ ਕੇ ਖੁੱਭ ਗਿਆ ਸੀ ਮੇਰੇ ਢਿੱਡ 'ਚ। बड़ा रोई मैं, बड़िया मिन्नतां कीतियां उहदियां, पर उन्हें मेरी एक ना सुनी। इहो जिहियां गल्लां ना करो जी, जिहड़ा रिश्ता टुट ही गया उहदा कहदा पछतावा। मैं डरती हाँ जी किते मेरा ये रिश्ता भी टुट ना जाए। ऐ किवें टुट जूगा, सारे बंदे इक्को जिहे थोड़ी हुंदे ने। मैं उन्हें बंदे चो नहीं हैगा, पर मैं तो उही है ना जी, ते मेरे च खोट भी उही है। खोट? कादी खोट? कोई खोट नहीं सी तेरे च, खोट तेरी किस्मत च सी। पर हुण सब कुछ ठीक हो जाना। नामरू हुण तू किन्नियां गल्लां करनियां है? बाकी गल्लां व्याह तो बाद च कर लियो, चल हुण आ, ठीक है? चल दा जी। मैनू ना पता लगे दाइया तो भी कितने ढिड लुके है। तू तो ऐ लुकांदी सी जिवें मैं भानी मारू। नी भानी वाली केड़ी गल है, असल च अजे पक ठक नहीं हुई पूरी तरह, इसे करके नहीं दस्या किसी नूं। मैनू ही नहीं दस्या ना, सारे पिंड च तां कावां रौली मची पई है। ना कावां रौली वाली कड़ी गल हो गई इहदे च, तूं चंगी करतूत कीती, कुआरियां कुड़ियां मुक गईआं सी दुनिया तों, आ छड्डी चढ़ाई दा रिश्ता फड़ लिया। गल तां तेरी ठीक है मग्गो, पर मैं वी मरदी ने हक चब्बिया। तैनूं पता ढिल्ली मट्ठी जी ते रहिंदी, की पता कदों अगले दरों बुलावा आ जाणा। आप ते इहो सोचिआ वी इहदा लोल्हे जिहदा विआह कर देवां, इहदा घर वस जावे, पोते पोतियां दा मूंह वेख के मरूंगी ना ते जान सौखी निकलू।
पोते पोतियां दा मुंह तां ही देखेंगी ना जी अगली दिखाऊ ना दिखाऊ क्यों ना सुख ना लगदा तेनू कुड़ी बारे पूरी गल दा पता नहीं उरां नूं होके सुन लै फिर छड छड़ाई इसलिए हुई सी कि कुड़ी कुखो बंजर है बथेरे इलाज करा ले जवाक नहीं जम्मने मैं अपनी गल कहती बाकी तेरी मर्जी शर्म नहीं आती एडी वड्डी गल साडे तो लुको के रखी ना होर की करदी मैं है मैं सोचा इहदा घर संभालण वाली आजूगी नाले ओहदा कुछ बन जूगा ना जवाक दा की आ जो जो साडा हो जाए इहदा जानदी आ मैं तेरीआं चतराइयां नूं तू तां एहो सोचदी आ ना कि जिहड़ी माड़ी मोटी पैली हैगी आ ओह तेरे जवाक दे नां ते लग जाए मेरा सोने अरगा पुत उस बंजर जमीन दे बदले गहने पाउण नूं फिरदी आ तू अज तो बाद कम्मां दा नां ना ले इस घर च असीं नहीं करना साक वड्डी आई विचोलण ते माता तू इस टाइम पेपर ते गूठा लवा ला गूठा जे तेरे इस लोले पुत नूं कम्मां तो चंगी कुड़ी मिल गई ना मेरे घर च गुठा दे दियो चल वे उठे तो बच्चा ना होता चल अमरुक घंटा हो गया तेनू लभ दे नू तू मेरा वीर इत्थे बैठा की गल है की मजाक जा बनाया बोल मजाक ता मेरी जिंदगी दा बन गया यार ਹੁਣ ਚਿੱਥ ਜਿਹਾ ਨਹੀਂ ਲੱਗਦਾ ਇਸ ਦੁਨੀਆ 'ਤੇ ਉਹ ਕੀ ਲੁਕੋ ਜਿਹਾ ਰੱਖੀ ਜਾਂਦਾ ਸਾਫ਼ ਸਾਫ਼ ਦੱਸ ਗੱਲ ਕੀ ਹੈ ਮੇਰਾ ਵੀਰ ਲੁਕੋ ਤਾਂ ਭਾਬੀ ਨੇ ਰੱਖਿਆ ਸਾਡੇ ਤੋਂ ਜੇ ਕੰਮੋਂ ਪਹਿਲਾਂ ਵਿਆਹੀ ਹੋਈ ਸੀ ਮੈਂ ਫਿਰ ਵੀ ਪ੍ਰਵਾਨ ਕਰ ਲੈਂਦਾ ਜਿਹੜੀ ਔਰਤ ਮਾਂ ਹੀ ਨਹੀਂ ਬਣ ਸਕਦੀ ਕੋਈ ਉਹਦੇ ਨਾਲ ਕਿਵੇਂ ਵਿਆਹ ਕਰਾ ਲੂੰ ਯਾਰ ਹੈਂ ਕਿਵੇਂ ਪ੍ਰਵਾਨ ਕਰ ਲੂੰ ਹੁਣ ਕਿਹਦਾ ਚਿੱਤ ਨਹੀਂ ਕਰਦਾ ਆਪਣੇ ਛੋਟੇ ਛੋਟੇ ਜਵਾਕਾਂ ਨੂੰ ਆਪਣੇ ਮੋਢਿਆਂ 'ਤੇ ਖਿਡਾਉਣ ਦਾ ਉਹ ਮੇਰਾ ਵੀਰ ਉਹ ਜਿੱਥੇ ਰੱਬ ਨੇ ਸੰਜੋਗ ਲਿਖੇ ਹੋਣ ਨਾ आपे मिलाऊ एक ना एक दिन तू सच्चे पिता वाहगुरु ते डोरा रख चल मेरा वीर तेनू चंडीगढ़ घुमा के लिया क्यों टेंशन च फिरदा चल नहीं चल। बिरे, मैं करे नहीं दसे ओए आपा करे फोन कर देने चल मेरे नाल आ जा बेबे फिकर करू ओ बेबे नू मैं कह दू तू केरा वह गड्डी च ਅਰਜੀ ਲਾਈ ਹੋਈ ਆਪਾਂ ਹਜੇ ਤੱਕ ਉਹਨੇ ਤੇਰੇ ਵੀਰ ਨੂੰ ਹਾਂ ਹੀ ਨਹੀਂ ਕੀਤੀ ਹੋਏ ਓਏ ਜਿੱਦੇ ਉਹਨੇ ਹਾਂ ਕਰਤੀ ਨਾ ਤੇਰਾ ਵੀਰ ਛਾਲ ਮਾਰ ਕੇ ਘੋੜੀ ਤੇ ਚੜ੍ਹ ਜੂ ਛਾਲ ਮਾਰ ਕੇ ਚੱਲ ਖਿੱਚੋ ਪੈਗੋ ਹੀ ਤੁਸੀਂ ਮੁੰਡਿਓ ਪਾ ਦੇ ਰੋਟੀ ਲੈ ਕੇ ਆਉਣੀ ਬਾਪੂ ਪਾਕਿਸਤਾਨ ਤੋਂ ਜੇ ਹੋ ਗਈ ਕਿਤੇ ਗੁੱਸੇ ਰਹਿ ਜੂ ਵੇਖੇ ਜਾਣ ਤੋਂ ਲੈ ਵੀ ਅਮਰੂ ਤੂੰ ਮੇਰਾ ਵੀਰ ਕਰ ਰਹਾ ਵਾ ਜੇ ਕਿਸੇ ਸ਼ਹਿਰ ਦੀ ਲੋੜ ਪੈਂਦੀ ਮੈਂ ਨਾਲ ਵਾਲੇ ਕਮਰੇ 'ਚ ਹਾਂ ਪਰ ਬਾਈ ਠੀਕ ਹੈ ਅੱਡੇ ਕਮਰੇ 'ਚ ਮੈਂ ਇਕੱਲੇ ਰਹੂੰ ਇਹ ਤਾਂ ਵੱਢ ਖਾਣ ਨੂੰ ਪਊ ਮੈਨੂੰ ਤੂੰ ਵੀ ਉਰੇ ਪਜਾ ਵੱਢ ਖਾਣ ਨੂੰ ਜੇ ਵੱਢ ਖਾਣ ਨੂੰ ਪਊ ਤੇ ਆ ਚੱਕ ਫਿਰ ਸ਼੍ਰੀ ਦੇਵੀ ਹੋਣੀਆਂ ਜੇ ਫਿਰ ਵੀ ਤੈਨੂੰ ਵੱਢ ਖਾਣ ਨੂੰ ਪਊ ਤੇ ਤੂੰ ਇਹਨਾਂ ਨੂੰ ਵੱਢ ਲਈ ਰਾਤ ਨੂੰ ਚੱਲ ਗੁੱਡ ਨਾਈਟ ਮੇਰਾ ਵੀਰ ਠੀਕ ਹੈ ਲਵ ਯੂ ਮੁਆ ਸੋਇਆ Thank you.
ਨੇਰ ਸਾਈ ਦਾ ਕਹੇ ਜੀਆਂ ਮੂਰਤਾਂ ਨੇ। ਹੁਣ ਦੱਸ ਜਨਾਨੀ ਨਾਂ ਦੇ ਇਹਨਾਂ ਜੀਆਂ ਬਾਰੇ ਤੇਰਾ ਕੀ ਖਿਆਲ ਹੈ? ਕਹੇ ਜੀਆਂ ਮੂਰਤਾਂ ਜੱਗੀ ਫਿਰਦਾ ਓਏ, ਜਿਹਨੂੰ ਪੱਲਿਓਂ ਕੱਪੜੇ ਪਾ ਕੇ ਦੇਖਣਾ ਪੈਂਦਾ। ਕਿੱਥੋਂ ਲੈ ਆਇਆ ਲੁੱਚੀ ਜੀ ਕਿਤਾਬ? ਤੂੰ ਭਾਈ ਨਾਲ ਗੱਲ ਨਾ ਕਰੀ, ਮੈਨੂੰ ਨਾ ਕੱਲ ਕੀਰਤ ਧੱਕੇ ਨਾਲ ਚੰਡੀਗੜ੍ਹ ਲੈ ਗਿਆ। ਭਾਈ ਇਹ ਤਾਂ ਕੁਛ ਵੀ ਨੀ, ਉੱਥੇ ਕਿਤੇ ਮੈਨੂੰ ਇੱਕ ਕੁੜੀ ਮਿਲੀ ਇੰਨੀ ਸੋਹਣੀ, ਭਾਈ ਤੂੰ ਪੁੱਛ ਨਾ। ਚੱਲ ਨਹੀਂ ਪੁੱਛਦਾ। ਨਹੀਂ ਐਂ ਤਾਂ ਪੁੱਛ ਭਾਈ, ਮੈਂ ਤਾਂ ਉੱਥੋਂ ਸੰਗੀ ਜਾਵਾਂ, ਉਹਨੇ ਕਿਤੇ ਮੇਰੇ ਗਲੇ 'ਚ ਬਾਹਰ ਨਾ ਪਾਤੀ ਹੈ। ਮੈਨੂੰ ਕਹਿੰਦੀ ਅਮਰੂ, ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ, ਤੂੰ ਤਾਂ ਰੱਬ ਹੈ ਮੇਰਾ। ਰੁਕ ਜਾ, ਹੁਣ ਤੇ ਕਦਮ ਹੀ ਅੱਗੇ ਆਇਆ ਨਾ ਤਾਂ ਇਹ ਕਿਸ਼ਤੀ ਉਲਟ ਕੇ ਡੁੱਬ ਜਾਊਗੀ। ਫਿਰ ਜੇ ਤੇਰੀ ਤਬੀਅਤ ਠੀਕ ਨੀ ਭਰਾਵਾ, ਤੈਨੂੰ ਡਾਕਟਰ ਪਾਟਲ ਨੂੰ ਦਿਖਾ ਦਿੰਦਾ। ਉਹ ਨਹੀਂ ਭਰਾਵਾ, ਚਾਹੇ ਜੋ ਤੇਰੇ ਹਾਲਾਤ ਨੇ ਨਾ, ਮੈਨੂੰ ਲੱਗਦਾ ਤੈਨੂੰ ਜਨਾਨੀ ਨਾਂ ਦੇ ਜੀਵ ਦੀ ਸਖਤ ਜ਼ਰੂਰਤ ਹੈ। ਕਿਤੇ ਇਹ ਨਾ ਹੋਵੇ ਪਿੰਡ ਚ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਾ ਰਹਾ। ਉਹ ਮੈਂ ਤੋਂ ਨਹੀਂ ਭੁਗਦੀ ਭਰਾਵਾ ਇਹ ਜੀ ਯਾਰੀ, ਤੂੰ ਮੇਰੀ ਉਹ ਮੈਂ ਨਹੀਂ ਖੜਦਾ ਤੇਰੇ ਕੋਲ ਹੁਣ। ਨਾ ਪਪੀ ਵਾਈ ਕਰੂ, ਨਾ ਪਪੀ ਨਾ ਸ਼੍ਰੀ ਵਾਈ ਨਾ ਕਰ ਪਪੀ, ਮਸੀ ਮਸੀ ਤਾਂ ਕੋਈ ਖੁਸ਼ੀ ਮਿਲੀ ਆ ਪਪੀ, ਉਹ ਵੀ ਨਾ ਖੋਲੀ ਕਿਤੇ ਪਪੀ, ਨਾ ਕਰ ਪਪੀ, ਨਾ ਪਪੀ, ਨਾ ਪਪੀ ਜੀ ਕਰਤਾ ਨਾ ਉਹੀ ਕੰਮ ਪਪੀ। ਹਾਏ ਮੈਂ ਮਰ ਜਾਂ, ਕਿੰਨੀਆਂ ਗੰਦੀਆਂ ਮੂਰਤਾਂ ਪਪੀ, ਤੁਰਫ ਕੇ ਮੂੰਹ ਮਰ ਜਾਣਿਆ, ਟੁੱਟ ਪੈਣਿਆ, ਉੱਚਿਆ ਸ਼ਰਮਾ ਥੇ ਪੈਣਿਆ, ਥਰਕੀਆ ਮਰ ਜਾਣਿਆ, ਸ਼ਰਮ ਨਹੀਂ ਹੈ ਤੈਨੂੰ? ਸ਼ਰਮ ਨਹੀਂ ਗੰਦੀਆਂ ਮੂਰਤਾਂ ਦੇਖਦਿਆ ਹੈ ਪਪੀ? ਤੂੰ ਇਹ ਤੇ ਕੀ ਹੈ, ਮਾਂ ਤੇ ਤੇਰੀ ਕਹਿੰਦੀ ਸੀ ਮੇਰਾ ਪੁੱਤ ਤਾਂ ਪੂਰਾ ਗਊ ਆ, ਗਊ ਆ, ਵੇਖੋ ਗਊ ਆ, ਵੇਖੋ ਗਊ, ਪੂਰੀ ਗਊਸ਼ਾਲਾ ਲਈ ਫਿਰਦਾ, ਮਰ ਜਾਣਾ। ਕਿਉਂ ਸਵੇਰੇ ਸਵੇਰੇ ਸਾਰਾ ਘਰ ਸਿਰ ਤੇ ਚੱਕਣਾ ਲੈ ਮੀ ਤੋ, ਐਡਾ ਕੀ ਬੰਬ ਡਿੱਗ ਪਿਆ? ਵੇਖੋ ਤੇਰੇ ਭਰਾ ਦੀਆਂ ਕਰਤੂਤਾਂ। ਹੈ ਆ ਤਾਂ ਸੱਚੀ ਬੰਬ ਆ, ਤਰ ਫਿੱਟੇ ਮੂੰਹ, ਖਬਰਦਾਰ ਜੇ ਇਹਨੂੰ ਦੇਖਿਆ ਤਾਂ ਅੱਗ ਲਾਉਣੀ ਮੈਂ ਹੁਣੇ ਇਹਨੂੰ, ਚੁੱਲ੍ਹੇ 'ਚ ਡਾਲਣਾ ਮੈਂ ਇਹਨੂੰ, ਲੁੱਚੀਆਂ ਦਾ ਟੱਬਰ। ਓਏ ਅਮਰੂ, ਕਿੱਥੋਂ ਮਿਲਦੀ ਹੈ ਕਿਤਾਬ? ਇਹ ਤਾਂ ਹੈ ਵੈਸੇ ਪੁੱਛਿਆ ਸੀ ਮੈਂ, ਖਬਰਦਾਰ ਦੇ ਘਰ 'ਚ ਗੰਦੀਆਂ ਕਿਤਾਬਾਂ ਲਿਆਂਦੀਆਂ ਤਾਂ ਮੈਂ ਬੇਬੇ ਨੂੰ ਦੱਸ ਦੂੰ। ਓ ਮੀਤੋ, ਅੱਗ ਨਾ ਲਾ ਦੀ ਇਹਨੂੰ। ਕਈ ਵਾਰ ਦਿਮਾਗੀ ਥਕਾਨ ਜਾਂ ਕੈਮੀਕਲ ਇੰਬੈਲੈਂਸ ਸੇ ਆਵਾਜ਼ੇ ਸੁਣਾਈ ਦੇਤੀ ਹੈ, ਐਸੀ ਚੀਜ਼ੇ ਦਿਖਾਈ ਦੇਤੀ ਹੈ ਜੋ ਰੀਅਲ ਮੈਂ ਹੈ ਨਹੀਂ, ਦੈਟਸ ਹੈਲੂਸੀਨੇਸ਼ਨ। ਅਰੇ ਅਪਨ ਕੋ ਕਲੀਅਰ ਦਿਖਾ, ਮਹਾਤਮਾ ਗਾਂਧੀ ਖੜੇ ਥੇ ਉਧਰ, ਅਪਨ ਤੋ ਬੋਲਤਾ ਬਾਪੂ ਕੀ ਆਤਮਾ ਥੀ। ਅਗਰ ਆਤਮਾ ਹੋਤੀ ਮਿਸਟਰ ਸ਼ਰਮਾ। ਯਾਰ ਮੈਨੂੰ ਸਮਝ ਨਹੀਂ ਲੱਗਦੀ ਵੀ ਤੇਰੀ ਭਰਜਾਈ ਨਹੀਂ ਉਸਤਰੇ ਵਾਂਗੂ ਤਿੱਖੀ ਕਿਉਂ ਹੈ ਯਾਰ, ਤੈਨੂੰ ਦੇਖ ਕੇ ਉਹਨੂੰ ਢੇਡੀ ਪੀੜਾ ਕਿਉਂ ਪੈਂਦੀਆਂ ਨੇ, ਉਹ ਚਾਹੁੰਦੀ ਕੀ ਹੈ? ਯਾਰ ਹੁਣ ਤੈਨੂੰ ਕੀ ਦੱਸਾਂ ਖਰੈਤੀ, ਭਾਬੀ ਦੇ ਨਾ ਮਾਮੇ ਦੀ ਕੁੜੀ ਆ ਕੰਮੋ, ਉਹਦੇ ਨਾਲ ਮੇਰਾ ਵਿਆਹ ਕਰਾਉਣਾ ਚਾਹੁੰਦੀ ਆ ਯਾਰ। ਉਹ ਫਿਰ ਕਰਵਾ ਲੈ ਯਾਰ, ਕੀ ਪਸੰਦ ਨਹੀਂ ਕੰਮੋ? ਪਸੰਦ ਹੁਣ ਤੈਨੂੰ ਕੀ ਦੱਸਾਂ ਖਰੈਤੀ, ਤੂੰ ਯਾਰ ਆ ਮੇਰਾ, ਮੇਰਾ ਨਾ ਕਿਤੇ ਲਵ ਚੱਲਦਾ। ਅੱਛਾ, ਚੰਡੀਗੜ੍ਹ ਦੀ ਕੁੜੀ ਆ, ਮੈਨੂੰ ਪਤਾ ਕੀ ਕਹਿੰਦੀ ਆ। ਕੀ ਕਹਿੰਦੀ? ਤੈਨੂੰ ਪਤਾ ਮੈਂ ਤੈਨੂੰ ਕਿੰਨਾ ਪਿਆਰ ਕਰਦੀ ਹਾਂ, ਦੁਨੀਆ ਭਰ ਦੀਆਂ ਸਾਰੀਆਂ ਖੁਸ਼ੀਆਂ ਤੂੰ ਮੇਰੀ ਚੋਲੀ ਪਾ ਦਿੱਤੀ ਅਮਰੂ, ਮੈਂ ਬਹੁਤ ਖੁਸ਼ ਹਾਂ, ਤੇ ਅੱਜ ਤੂੰ ਸਿਰਫ ਮੇਰਾ, ਤੇ ਤੂੰ ਸਿਰਫ ਮੇਰੀ, ਮੈਂ ਤੇਰੀ, ਤੂੰ ਮੇਰਾ। ਮੈਨੂੰ ਲੱਗਦਾ ਕਾਕਾ ਤੇਰੀ ਤਬੀਅਤ ਠੀਕ ਨਹੀਂ ਹੈ, ਦਵਾਈ ਲੈ ਕੇ ਦਵਾਂ? ਉਹ ਤੈਨੂੰ ਗੱਪ ਲੱਗਦੀ ਆ, ਮੇਰਾ ਸੱਚੀ ਲੱਭ ਚੱਲਦਾ ਯਾਰ। ਉਹ ਯਾਰ ਗੁੱਸਾ ਕਿਉਂ ਕਰ ਗਿਆ? ਜੇ ਤੈਨੂੰ ਸੱਚਿਓ ਪਿਆਰ ਕਰਦੀ ਹੈ ਨਾ, ਸੱਚਿਓ ਲਵ ਕਰਦੀ ਹੈ, ਜਾਂ ਫਿਰ ਕਰਵਾ ਲਾ ਵਿਆਹ ਉਹਦੇ ਨਾਲ ਛੇਤੀ। ਅਮਰੂ, ਅਮਰੂ। ਹਾਂ ਬੇਬੇ। ਕਿਹੜਿਆਂ ਖਿਆਲਾਂ 'ਚ ਗੁਆਚਾ ਪੁੱਤ? ਕੁਛ ਨਹੀਂ ਬੇਬੇ। ਪਤਾ, ਮੈਂ ਤਾਂ ਸੋਚਦੀ ਹਾਂ ਰਾਤੋਂ ਦਿਨ ਨਾ ਚੜ੍ਹੇ ਤੇਰਾ ਵਿਆਹ ਕਰਦਾ, ਆਪਣੇ ਪੋਤੇ ਪੋਤੀਆਂ ਦਾ ਮੂੰਹ ਵੇਖ ਲਵਾਂ,
ਕੀਪਤਾ ਕੱਲ ਨੂੰ ਮੈਂ ਰਹਾ ਜਾਂ ਨਾ ਰਹਾ ਮੈਂ ਤੇ ਸੋਚ ਲਿਆ ਪੁੱਤ ਜਿਹੋ ਜਿਹੀ ਵੀ ਕੁੜੀ ਮਿਲੀ ਨਾ ਵਿਆਹ ਕਰ ਦੇਣਾ ਤੇਰਾ ਮੈਂ ਬੇਬੇ ਜਿਹੋ ਜਿਹੀ ਵੀ ਕਿਉਂ ਤੂੰ ਕਿਹਾ ਸੀ ਨਾ ਕਿ ਹੋਰ ਪਰੀ ਲਿਆਵਾਂਗੇ ਹੁਣ ਪਰੀ ਉਹ ਵਿਆਹ ਕੇ ਲਿਆਊਗਾ ਤੇਰਾ ਪੁੱਤ ਇੱਥੇ ਰੋਕ ਨਹੀਂ ਗੇਟ ਮੋਰੇ ਹਾਂਜੀ ਆਲੇ ਫੜ ਬੀਬੀ 20 ਰੁਪਏ ਹੋਇਆ 10 ਰੁਪਏ ਕਿਰਾਇਆ ਲੱਗਦਾ 20 ਰੁਪਏ ਕਾਹਦੇ 10 ਰੁਪਏ ਚਲਾਉਣ ਦੇ ਲਾ ਲਿਆ ਦੋ ਸਵਾਰੀ ਆ ਬੀਬੀ 10 ਰੁਪਏ ਸਵਾਰੀ ਹੈ ਉਹਨੂੰ ਕਹਿ ਦਿੰਦੀ ਉਹ ਚਲਾ ਲੈਂਦਾ ਬਸ ਠੀਕ ਹੈ ਯਾਰ ਬਹੁਤ ਹੈ ਭਾਜੀ ਠੀਕ ਹੈ ਨਾ ਕਰੋ ਨਾ ਜਿਹੜੇ ਪਾਉਣੇ ਹੈ ਸ਼ਾਹੂਕਾਰ ਲੱਭੇ ਅਸੀਂ ਤੁਹਾਨੂੰ ਸਵੇਰੇ ਸਵੇਰ ਦੇਈ ਚੱਲ ਗਏ ਪੈਸੇ ਲੱਗਦੇ ਉਹ ਤਾਂ 20 ਆ ਲਿਆ ਬੇਬੇ ਮੈਂ ਫੜ ਲੈਂਦਾ ਰਹਿਣ ਦੇ ਤੂੰ ਸਾਰੇ ਰਾਤ ਮੈਂ ਫੜ ਰੱਖਿਆ ਹੁਣ ਚੇਤਾ ਆ ਗਿਆ ਤੇ ਨਹੀਂ ਮੈਂ ਫੜ ਲੈਣਾ ਸਾਰੇ ਰਾਤ ਆਪਾਂ ਟੈਂਪੂ 'ਚ ਸੀਗੇ ਤੂੰ ਦਿਖਾ ਲੈ ਅੰਦਰ ਮੈਂ ਬਾਹਰ ਖੜਾ ਠੀਕ ਹੈ ਛੇਤੀ ਆਈ ਪਤਾ ਨਹੀਂ ਡਾਕਟਰ ਵੀ ਨਖੱਤਾ ਆਇਆ ਹੋਣਾ ਕਿ ਨਹੀਂ कई बार दिमागी थकान या केमिकल इंबैलेंस से ऐसी चीजें दिखाई देती हैं जो रियल में है नहीं। अमरू, तेनु पता मैं तेनु कितना प्यार कर दिया ਜਨਾਨੀ ਨਾ ਦਾ ਜੀਵ ਹੈ ਨਾ ਭੋਲਿਆ ਪੰਛੀਆ ਇਹਦੇ ਖਿਆਲ ਆਉਣੇ ਵੀ ਮਾੜੇ ਨੇ ਸਿਆਣੇ ਕਹਿੰਦੇ ਨੇ ਵੀ ਜਿਹੜੀਆਂ ਕਲ ਜੋਗਣਾ ਹੁੰਦੀਆਂ ਨੇ ਨਾ ਪਹਿਲਾਂ ਇਹ ਸੋਹਣੀਆਂ ਜਨਾਨੀਆਂ ਬਣ ਕੇ ਬੰਦੇ ਨੂੰ ਖਿਆਲਾਂ ਵਿੱਚ ਮਿਲਦੀਆਂ ਨੇ ਫਿਰ ਅਸਲੀ ਜ਼ਿੰਦਗੀ 'ਚ ਆ ਕੇ ਖੂਨ ਪੀਂਦੀਆਂ ਨਾਲੇ ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ ਬੰਦਾ ਕੋਈ ਮਰ ਕੇ ਸੱਪ ਬਣਦਾ ਕੋਈ ਪ੍ਰੇਤ ਬਣਦਾ ਪਰ ਜਨਾਨੀ ਚੜੇਲ ਦੀ ਚੜੇਲ ਹੀ ਰਹਿੰਦੀ ਹੈ ਮੈਨੂੰ ਸਮਝ ਆ ਗਈ ਤੇਰੀ ਮਰਜ਼ ਹੁਣ ਚੱਲ ਚੱਲੀਏ ਬਾਬੇ ਘੋਰੜੂ ਨਾਥ ਕੋਲੇ ਤੇਰੀ ਉਹ ਚੜੇਲ ਕਢਾ ਕੇ ਲਿਆਉਣਾ ਤੇਰੀ ਉਹ ਆ ਤਾਂ ਸਹੀ ਲੱਗਦਾ ਬਾਈ ਦਾ ਆ ਗਈ ਨੀ ਆ ਗਿਆ ਬਾਬਾ ਜੀ ਬੰਦਾ ਹੈ ਤਾਂ ਮੂਰਖ ਬਾਬਾ ਜੀ ਬੁਲਾਉਂਦੇ ਤੈਨੂੰ ਤੈਨੂੰ ਮੈਂ ਉਸ ਰੂਹ ਦੀ ਗੱਲ ਕਰਦਾ ਜਿਹੜੀ ਇਹਨੂੰ ਇੱਥੇ ਲੈ ਕੇ ਆਈ ਹੈ ਜੈ ਬਾਬੇ ਬੜੀ ਖਤਰਨਾਕ ਰੂਹ ਹੈ ਪਹਿਲਾਂ ਵੀ ਮਲੇਰਕੋਟਲੇ ਤੋਂ ਫੜੀ ਗਈ ਸੀ ਬੜਾ ਸੋਹਣਾ ਰੂਪ ਬਣਾ ਕੇ ਸਾਹਮਣੇ ਆ ਕੇ ਕਹਿੰਦੀ ਹੈ ਮੈਂ ਤਾਂ ਇੱਥੇ ਸਿਰਫ ਤੇਰੇ ਕਰਕੇ ਆਈ ਆ ਜਿਹੜਾ ਇੱਕ ਵਾਰ ਉਹਦੇ ਤੱਕੇ ਚੜ ਗਿਆ ਸਮਝ ਲੈ ਗੱਡੀ ਚੜ ਗਿਆ ਪਰ ਤੂੰ ਫਿਕਰ ਨਾ ਕਰ ਆ ਚੱਕ ਤਵੀਤ ਤੇ ਆਪਦੇ ਖੱਬੇ ਡੋਲੇ ਨਾਲ ਬੰਨ ਲਾ ਓਏ ਖੱਬੇ ਨਾਲ ਬੰਨ ਲਾ ਕਿਤੇ ਪੁੱਠੇ ਹੀ ਨਾ ਪੈ ਜੇ ਹਾਂ ਬੋਲ ਬਖਸ਼ਾ ਲੈ ਬਾਬਾ ਕੋਲੂਨਾ ਓਏ ਹਾਂ ਅਮਰੂ ਹੈਲੋ ਕਿਰਤ ਵੀਰੇ ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਯਾਰ ਇੰਨੀ ਲੇਟ ਬਾਈ ਮੈਂ ਬਹੁਤ ਪਰੇਸ਼ਾਨ ਹਾਂ ਯਾਰ ਕੀ ਗੱਲ ਹੋ ਗਈ ਬਾਈ ਤੂੰ ਮੈਨੂੰ ਚੰਡੀਗੜ੍ਹ ਦੀਆਂ ਕੁੜੀਆਂ ਬਾਰੇ ਦੱਸਿਆ ਸੀ ਨਾ ਕਿਉਂ ਐਵੇਂ ਕਰਦੀਆਂ ਉਵੇਂ ਕਰਦੀਆਂ ਪਰ ਮੈਨੂੰ ਇੱਕ ਗੱਲ ਦੱਸ ਇਹ ਜਿਹੜੀਆਂ ਚੰਡੀਗੜ੍ਹ ਦੀਆਂ ਕੁੜੀਆਂ ਹੁੰਦੀਆਂ
ਉਹ ਬੰਦੇ ਦੇ ਖਿਆਲਾਂ ਚੋਂ ਨਿਕਲ ਕੇ ਉਹਦੀ ਆਮ ਜ਼ਿੰਦਗੀ 'ਚ ਵੀ ਆ ਜਾਂਦੀਆਂ। ਉਹ ਮੈਨੂੰ ਲੱਗਦਾ ਤੇਰੀ ਤਬੀਅਤ ਠੀਕ ਨਹੀਂ ਅਮਰੂ। ਮੈਂ ਬਿਲਕੁਲ ਠੀਕ ਹਾਂ ਯਾਰ, ਪਰ ਬਾਈ ਮੈਂ ਬਹੁਤ ਵੱਡੀ ਮੁਸੀਬਤ 'ਚ ਫਸ ਗਿਆ। ਹਾਂ ਦੱਸ ਕੀ ਗੱਲ ਹੋ ਗਈ? ਬਾਈ ਤੇਰੇ ਕੰਪਿਊਟਰ 'ਚ ਫੋਟੋਆਂ ਦੇਖੀਆਂ ਸੀ ਨਾ ਕੁੜੀਆਂ ਦੀਆਂ, ਉਹਨਾਂ 'ਚੋਂ ਇੱਕ ਕੁੜੀ ਮੇਰੇ ਖਿਆਲਾਂ 'ਚੋਂ ਨਿਕਲ ਕੇ ਮੇਰੀ ਅਸਲ ਜ਼ਿੰਦਗੀ 'ਚ ਆ ਗਈ। ਉਹ ਫਿਰ ਤੂੰ ਐਂ ਕਰ, ਹੋਰ ਵੀ ਤੂੰ ਜਿੰਨੀਆਂ ਫੋਟੋਆਂ ਦੇਖੀਆਂ ਸੀ ਨਾ ਸਾਰੀਆਂ ਕੁੜੀਆਂ ਨੂੰ ਆਪਦੇ ਖਿਆਲ ਹੀ ਲੈ ਆ, ਉਹ ਕੀ ਪਤਾ ਉਹ ਵੀ ਤੇਰੀ ਅਸਲ ਜ਼ਿੰਦਗੀ 'ਚ ਆ ਜਾਣ। ਚੱਲ ਸੋ ਜਾ, ਚੱਲਾਂ ਮੈਂ। ਬਾਈ Thank you.